मेरी वीडियो ताजी ताजी चढ़ा के मैनू थ्रेट देना और यह समझना कि सानू इतना चुप करा लेंगे, चुप नहीं हुण तां होर बोलांगे। मेरी वीडियो ला के थले कहिंदा जेल की सलाखों में इतना दम नहीं कि हमारे हौसले के फौलाद को रोक सके। जिस दिन मर्जी होगी जंजीर को तोड़कर खुले आसमान का मंजर देख लेंगे। शरेआम कहिंदा कि ए जग्गू भगवानपुरिया जिस दिन चाहू उस दिन जेल दिया सलाखा तोड़ के निकलू सीधा ही, और थले मेरी वीडियो इन्होंने टैग की हुई है। कहना अजे तो बहुत कुछ होना है मजीठिया साहब। जेल तो अंदर तो एक MLA नू फॉर्मर मिनिस्टर नू साढ़े अर्गे नू थ्रेट कर रहा, तो साधारण बंदे का हाल की होना तुम समझते हो। हुण अगे की कहिंदा भगवानपुरिया जग्गू कहिंदा वड्डी मंजिल दे सफर दिल छोटे नहीं रखदे, ए सर्कल वधदा ही जाना है, बाबा सुखी सुख रखे। ते फिर कहना है सर्कल वधना ही है, ते फिर मेहरबानी की दी जेल मिनिस्टर साहब दी। अकाली सरपंच दलवीर सिंह ढिल्वा दे कतल तो बाद माझे दे कांग्रेसी अते अकाली जरनैला विचाले जंग होर भी तिखी हो गई है। अकाली दल दे सीनियर लीडर बिक्रम मजीठिया अते कांग्रेसी मंत्री सुखजिंदर रंधावा विचाले बहस छिड़ गई है कि गैंगस्टर जग्गू भगवानपुरी सड़े होरना गैंगस्टर नाल संबंध आखिर है किस दे ने, जिस नूं लैके मजीठिया वल्लों बीते दिन रंधावा ते इल्जाम लगाए गए सी। अते उन्हां इल्जामां मगरों रंधावा ने मजीठिया नूं जांच करवाउण दी चुनौती दित्ती सी, पर हुण मजीठिया इस मामले नूं लैके पंजाब दे DGP दे द्वार पहुंच गए ने। उन्हां ने शिकायत दे के मांग कीती है कि जग्गू भगवानपुरिया अते सुखजिंदर रंधावा दे संबंधां दी जांच करवाई जावे। उन्हां दोष लाया कि रंधावा ते जग्गू दे रिश्ते दा खुलासा करन मगरों उन्हां नूं धमकियां मिलन लगियां ने। उजागर कर रहे और उहदा उजागर करन दा कारण की है कि अज जिहड़े जेल च बैठे गैंगस्टर ने उन्हां दी दिलवधी वेखो कि जेल च बैठे आपदी सल्तनत इस हद तक चला रहे हैं। पंजाब पुलिस की अखबारों च खबर लग रही अखबारों च कि हाँ जी इन्हों का रैकेट, चाहे वह क्रिमिनल एक्टिविटीज है, चाहे वह एक्सटॉर्शन है, चाहे वह किलिंग्स है, चाहे वह ड्रग का है, हर तरीके का इन्हों का क्राइम च वाधा हो रहा। और उस तहत अज तो 9 दिन पहला जिहड़ा साडा बड़ा वड्डा मेन वर्कर सी, सर्कल दे प्रधान सन, मीत प्रधान सी, वाइस प्रेजिडेंट सी साडी पार्टी दे श्रोमणी अकाली दल दे, दलबीर सिंह ढिल्वा ज 9 दिन हो गए जी, उहदे बच्चे अनाथ हो गए, ऑर्फन हो गए है, माता दी डैथ हो गई है, दादा जी दी डैथ हो गई है, कल्ला बाप दा साया सी उह भी चले गया, और अज तक वो इंसाफ नहीं मिल रहा। ये सारी चीज़ां नूं ये तो मैं एक केस लैके आया, अज किन्ने केस है तुसी अखबारों च पढ़ते हो जिहड़े एक्सटॉर्शन दे सामने आउंदे आ, मगर लोग उहनूं दसदे नहीं छेती किते। क्यों नहीं दसदे? क्योंकि जब दसदे भी है तो आपदे किसी जी नूं बच्चे नूं मरवा लेंदे, उहदा रिजल्ट नहीं निकलदा। अबोर च भी एक्टिव होके हटिया, उस तो पहला जेतो होके हटिया सी। कई केस आए है कि जिन्हें पैसा नहीं दिता जां पुलिस नूं दसता तो मुड़ के उहदी जान जांदी रही है। और अज भी मैं यही गल DGP साहब को असी सारे MLA साहिबाना ने रखी है कि तुसी हालात वेख लो कि सुखी जग्गू दी जोड़ी दी दिलवधी वेख लो। मैं गल्लां एक्सपोज कीतियां, मैनू थ्रैट देनी शुरू करती, इन्हां नूं कमलियां नूं ये नहीं पता कि मैनू थ्रैट कीते मैं कितें तुहाडियां गल्लां तों मेरे ते कोई असर हो जाणा। जे मैनू किसी का खौफ है डर है तो सच्चे पातशाह दा जिन्हें साह मजीठिए च दिता, ये सुखी जग्गू की जोड़ी नहीं, कन्नों फड़ के अंदर दिता सी। वो फोटो कढ लवे 2015 की सुखी रंधावा चेते आजूगी। उस तरह आ जोड़ी का भी कम सब के सामने नंगा करनगे। तुसी वेखो
ਆ ਮੈਂ ਵੀਡੀਓ ਚੜਾਈ ਜੇਲ੍ਹ ਚੋਂ ਬੈਠੇ ਫੈਸਿਲਿਟੀ ਸਾਰੀ ਹੈ ਮੈਂ ਤਾਂ ਅੱਗੇ ਕਿਹਾ ਉਹਨੂੰ ਬਾਹਰ ਆਉਣ ਦੀ ਕੀ ਲੋੜ ਹੈ ਬਾਹਰ ਆਊਗਾ ਤੇ ਕਿਸੇ ਗੈਂਗਵਾਰ 'ਚ ਪੰਗਾ ਪੈ ਸਕਦਾ ਪ੍ਰੈਸ ਵਾਲੇ ਵੀਰ ਰੌਲਾ ਪਾਉਣਗੇ ਕਿਸੇ ਪੁਲਿਸ ਨੇ ਮੁਕਾਬਲਾ ਕਰ ਦੇਣਾ ਉਹਦੇ ਲਈ ਸਭ ਤੋਂ ਸੇਫ ਜਗ੍ਹਾ ਜਿਵੇਂ ਯੂਪੀ ਬਿਹਾਰ 'ਚ ਵੇਖੋ ਵੱਡੇ ਗੈਂਗਸਟਰ ਜੇਲ੍ਹ 'ਚ ਰਹਿ ਕੇ ਰਾਜੀ ਜੇ ਉਹਨਾਂ ਨੂੰ ਫੈਸਿਲਿਟੀ ਸਾਰੀ ਮਿਲ ਜੇ ਔਰ ਫੈਸਿਲਿਟੀ ਇਸ ਹੱਦ ਤੱਕ ਮਿਲ ਗਈ ਕਿ ਉਹਦੇ ਕੋਲ ਸਾਰੀ ਲੇਟੈਸਟ ਇਕਵਿਪਮੈਂਟ ਦਾ ਐਕਸੈਸ ਹੈ ਤੁਹਾਡੇ ਕੋਲ ਹਲੇ ਲੇਟੈਸਟ ਆਈਫੋਨ ਲੇਟੈਸਟ ਗੈਜਟਰੀ 'ਤੇ ਐਕਸੈਸ ਨਹੀਂ ਹੋਣਾ ਜਿੰਨਾ ਜੱਗੂ ਭਗਵਾਨਪੁਰੀਏ ਕੋਲ ਜੇਲ੍ਹ 'ਚ ਔਰ ਜੱਗੂ ਭਗਵਾਨਪੁਰੀਏ ਦਾ ਨੈਕਸਸ ਕਿਉਂ ਇਕੱਲਾ ਫੈਲ ਰਿਹਾ ਮੈਂ ਜਿਸ ਦਿਨ ਦੇ ਖੁਲਾਸੇ ਕੀਤੇ ਮੈਂ ਦੋ ਗੱਲਾਂ ਕਹੀਆਂ ਸਨ ਔਰ ਦੋਵੇਂ ਸੱਚੀਆਂ ਹੋ ਗਈਆਂ ਉਹਦਾ ਭਰਾ ਮੰਨੂ ਭਗਵਾਨਪੁਰੀਆ ਜਿਹੜਾ ਇਹ ਸੁੱਖੀ ਜੱਗੂ ਮੰਨੂ ਜਿੰਨਾ ਐਕਸਟੋਰਸ਼ਨ ਹੈ ਇਹ ਸੁੱਖਾ ਰਾਜੂ ਵਾਲਾ ਬੱਬੀ ਬੱਬੂ ਬੱਬੂ ਇਹ ਜਿੰਨਾ ਐਕਸਟੋਰਸ਼ਨ ਦਾ ਪੈਸਾ ਉਹ ਜਾ ਕਿੱਥੇ ਰਿਹਾ ਜਾਂ ਜਾ ਰਿਹਾ ਕਬੱਡੀ 'ਚ ਜਿਵੇਂ ਇੱਕ ਆਈ ਪੀ ਐਲ ਲੀਗ ਚਲਾਤੀ ਹੈ ਔਰ ਇਹ ਅਖਬਾਰਾਂ ਨੇ ਦਿਖਿਆ ਤੁਹਾਡੀ ਅੰਗਰੇਜ਼ੀ ਅਖਬਾਰਾਂ 'ਚ ਆਇਆ ਔਰ ਮੈਂ ਕਿਹਾ ਜਦ ਇਹ ਬੰਦਾ ਅੰਦਰ ਬੈਠਿਆ ਇੰਨੀ ਕਮਾਈ ਕਰ ਰਿਹਾ ਹੈ ਅਤੇ ਪੁਲਿਸ ਸੁੱਤੀ ਪਈ ਹੈ ਔਰ ਦਲੇਰੀ ਵੇਖੋ ਜਿਸ ਦਿਨ ਦਾ ਮੈਂ ਆ ਜ਼ਿਕਰ ਕੀਤਾ ਜੱਗੂ ਅਤੇ ਸੁੱਖੀ ਦਾ ਖੁਲਾਸਾ ਕੀਤਾ ਉਹ ਮੰਤਰੀ ਬਾਹਰ ਬੈਠਾ ਰੌਲਾ ਦੱਬ ਕੇ ਮਾਰਨ ਦੀ ਕੋਸ਼ਿਸ਼ ਕਰ ਰਿਹਾ ਨਾਲ ਹੀ ਉਹਦਾ ਸਾਥੀ ਜੱਗੂ ਜੇਲ੍ਹ ਤੋਂ ਅੰਦਰ ਤੋਂ ਇੱਕ MLA ਨੂੰ ਫਾਰਮਰ ਮਿਨਿਸਟਰ ਨੂੰ ਸਾਡੇ ਵਰਗੇ ਨੂੰ ਥਰੈਟ ਕਰ ਰਿਹਾ ਅਤੇ ਸਧਾਰਨ ਬੰਦੇ ਦਾ ਹਾਲ ਕੀ ਹੋਣਾ ਤੁਸੀਂ ਸਮਝਦੇ ਹੋ ਕਿ ਸਧਾਰਨ ਬੰਦੇ ਦੀ ਲੱਤਾਂ 'ਚ ਇੰਨੀ ਜਾਨ ਹੋਊਗੀ ਕਿ ਉਹ ਪੁਲਿਸ ਕੋਲ ਜਾ ਕੇ ਰਿਪੋਰਟ ਕਰ ਦੂ ਆਹ ਗੁਰਦੀਪ ਭਲਵਾਨ ਕਾਂਗਰਸ ਦਾ ਕਾਉਂਸਲਰ ਸਾਹਿਬ ਸਨ ਉਹਦਾ ਮਰਡਰ ਕਰਤਾ ਨਾਮਜ਼ਦ ਜੱਗੂ ਭਗਵਾਨਪੁਰੀਆ ਹੋਇਆ ਕੀ ਹੋਇਆ ਅੱਜ ਤੱਕ ਔਰ ਉਸ ਤੋਂ ਬਾਅਦ ਉੱਥੇ ਕੇਸ ਵਧੇ ਹੈ ਅਤੇ ਕੀ ਇਹ ਜੇਲ੍ਹ ਪ੍ਰਸ਼ਾਸਨ ਦੀ ਪੰਜਾਬ ਸਰਕਾਰ ਦੇ ਵਜ਼ੀਰ ਦੀ ਅਟਰ ਫੇਲੀਅਰ ਨਹੀਂ ਮਿਲੀ ਭੁਗਤ ਨਹੀਂ ਬਿਕਰਮ ਮਜੀਠੀਆ ਨੇ ਇੱਕ ਵਾਰ ਫਿਰ ਤੋਂ ਜੱਗੂ ਭਗਵਾਨਪੁਰੀਆ ਦੇ ਫੇਸਬੁੱਕ ਪੇਜ ਦੀਆਂ ਕੁਝ ਪੋਸਟਾਂ ਮੀਡੀਆ ਨਾਲ ਸਾਂਝੀਆਂ ਕਰਦਿਆਂ ਦਾਅਵਾ ਕੀਤਾ ਕਿ ਜੱਗੂ ਵੱਲੋਂ ਉਹਨਾਂ ਦੀ ਵੀਡੀਓ ਪਾ ਕੇ ਉਹਨਾਂ ਨੂੰ ਸ਼ਰੇਆਮ ਧਮਕੀ ਦਿੱਤੀ ਗਈ ਹੈ ਉਹਨਾਂ ਕਿਹਾ ਕਿ ਸੁਖੀ ਰੰਧਾਵਾ ਦਾ ਹੱਥ ਪੂਰੀ ਤਰ੍ਹਾਂ ਜੱਗੂ ਭਗਵਾਨਪੁਰੀਆ ਦੇ ਸਿਰ ਉੱਪਰੇ ਆਹ ਜਿਹੜੇ ਮੈਂ ਆਹ ਤੁਹਾਡੇ ਕੋਲ ਲੈ ਕੇ ਆਇਆ ਆਹ ਵੇਖੋ ਮੇਰੀ ਜ਼ਿੰਮੇਵਾਰੀ ਹੈ ਜੇ ਕਿਸੇ ਨਾਲ ਬੇਇਨਸਾਫੀ ਹੋ ਰਹੀ ਹੈ ਕਿਸੇ ਦਾ ਕਤਲ ਹੋ ਰਿਹਾ ਐਕਸਟੋਰਸ਼ਨ ਹੋ ਰਹੀ ਹੈ ਜੇ ਮੇਰੇ ਧਿਆਨ 'ਚ ਆਊ ਜਾਂ ਸਾਡੇ MLA ਵੀਰਾਂ ਦੇ ਧਿਆਨ 'ਚ ਆਊ ਅਸੀਂ ਅੱਜ ਮਨ ਬਣਾ ਲਿਆ ਕਿ ਜੋ ਮਰਜ਼ੀ ਹੋ ਜੇ ਅੱਜ ਇਸ ਥਰੈਟ ਤੋਂ ਬਾਅਦ ਤਾਂ ਪੱਕਾ ਹੀ ਮਨ ਬਣਾ ਲਿਆ ਸਾਰਿਆਂ ਨੇ ਕਿ ਠੋਕ ਕੇ ਲੜਾਈ ਲੜਾਂਗੇ ਇਹ ਸੁੱਖੀ ਜੱਗੂ ਦੇ ਸਾਰੇ ਨੈਕਸਸ ਨੂੰ ਇਹੋ ਜਿਹੇ ਜਿੰਨੇ ਨੈਕਸਸ ਚੱਲਦੇ ਆ ਗੈਂਗਸਟਰ ਦੇ ਪੁਲਿਸ ਪੋਲੀਟੀਸ਼ੀਅਨ ਗੈਂਗਸਟਰ ਨੈਕਸਸ ਨੂੰ ਬੇਕਨਕਾਬ ਕਰਾਂਗੇ ਆਹ ਮੇਰੀ ਆ ਇੰਸਟਾਗ੍ਰਾਮ ਦਾ ਮੈਂ ਪਹਿਲਾਂ ਤੁਹਾਨੂੰ ਚੜ੍ਹਾਉਣ ਲੱਗਿਆ ਆਹ ਪਹਿਲਾਂ ਸੀਗਾ ਜੀ ਆਹ ਵੇਖ ਲਓ ਮੈਂ ਸਾਰੀ ਪ੍ਰਿੰਟ ਆਊਟ ਲੈ ਕੇ ਤੁਹਾਨੂੰ ਕਾਪੀਆਂ ਦੇ ਕੇ ਜਾਊਂਗਾ ਜੀ ਆਹ ਉਸ ਦਿਨ ਦੀ ਮੇਰੀ ਵੀਡੀਓ ਹੈ ਆਹ ਮੈਂ ਨਾਭੀ ਰੰਗ ਦੀ ਪੱਗ ਬੰਨੀ ਸੀ ਤੁਸੀਂ ਆਪਦਾ ਕੱਢ ਲਿਓ ਉਸ ਦਿਨ ਦਾ ਜਿਸ ਦਿਨ ਮੇਰੀ ਇਹ ਵੀਡੀਓ ਚੜ੍ਹਦੀ ਹੈ ਜੱਗੂ ਭਗਵਾਨਪੁਰੀਏ ਦੇ ਦੋ ਪੇਜਿਸ ਚੱਲਦੇ ਇੱਕ ਜੱਗੂ ਭਗਵਾਨਪੁਰੀਆ ਇੱਕ ਭਗਵਾਨਪੁਰੀਆ ਜੱਗੂ ਔਰ ਪਹਿਲੇ 'ਚ ਵੇਖੋ ਕੀ ਲਿਖਿਆ ਮੇਰੀ ਵੀਡੀਓ ਲਾ ਕੇ ਥੱਲੇ ਕਹਿੰਦਾ ਜੇਲ੍ਹ ਕੀ ਸਲਾਖੋ ਮੈਂ ਇਤਨਾ ਦਮ ਨਹੀਂ ਕਿ ਹਮਾਰੇ ਹੌਸਲੇ ਕੇ ਫੌਲਾਦ ਕੋ ਰੋਕ ਸਕੇ ਜਿਸ ਦਿਨ ਮਰਜ਼ੀ ਹੋਗੀ ਜੰਜੀਰ ਕੋ ਤੋੜ ਕਰ ਖੁੱਲ੍ਹੇ ਆਸਮਾਨ ਕਾ ਮੰਜ਼ਰ ਦੇਖ ਲੇਂਗੇ ਸ਼ਰੇਆਮ ਕਹਿੰਦਾ ਕਿ ਇਹ ਜੱਗੂ ਭਗਵਾਨਪੁਰੀਆ ਜਿਸ ਦਿਨ ਚਾਹੂ ਉਸ ਦਿਨ ਜੇਲ੍ਹ ਦੀਆਂ ਸਲਾਖਾਂ ਤੋੜ ਕੇ ਨਿਕਲੂ ਸਿੱਧਾ ਹੀ ਔਰ ਥੱਲੇ ਮੇਰੀ ਵੀਡੀਓ ਇਹਨਾਂ ਨੇ ਟੈਗ ਕੀਤੀ ਹੋਈ ਹੈ ਅਗਲਾ ਪੇਜ ਵੇਖੋ ਆਹ ਮੇਰੀ ਵੀਡੀਓ ਹੈ ਆਹ ਥੱਲੇ ਬਾਕੀ ਤਾਂ ਕਮੈਂਟ ਕਮੁੰਟ ਕਿੰਨੇ ਆਏ ਆ ਉਹ ਤੁਸੀਂ ਆਪ ਹੀ ਵੇਖ ਲਿਓ ਇੱਕ ਕਮੈਂਟ ਆਉਂਦਾ ਕਹਿੰਦਾ ਅਜੇ ਤਾਂ ਬਹੁਤ ਕੁਛ ਹੋਣਾ ਮਜੀਠੀਆ ਸਾਹਿਬ ਮੇਰਾ ਨਾਂ ਲੈ ਕੇ ਕਹਿੰਦਾ ਅਜੇ ਤਾਂ ਬਹੁਤ ਕੁਛ ਹੋਣਾ ਮਜੀਠੀਆ ਸਾਹਿਬ ਜੱਗੂ ਭਗਵਾਨਪੁਰੀ ਅੱਗੇ ਉਹਨੂੰ ਟੈਗ ਕੀਤਾ ਹੋਇਆ ਸਾਰੀ ਗੱਲ ਅੱਗੇ ਵੇਖੋ ਕੀ ਕਹਿੰਦਾ ਅੱਗੇ ਇਹ ਜੱਗੂ ਭਗਵਾਨਪੁਰੀਆ ਗਰੁੱਪ 'ਚ ਅੱਗੇ ਚੱਲਦੀ ਫਿਰ ਮੇਰੀ ਲਾਈ ਹੈ ਇਹਨਾਂ ਨੇ ਵੀਡੀਓ ਔਰ ਵੀਡੀਓ 'ਚ ਮੈਂ ਚੜਾ ਉਹ ਸੁਣਾਈ ਵੀਡੀਓ ਦੀ ਉਹ ਕਲਿਪਿੰਗ ਸੁਣਾਇਓ ਵੀਡੀਓ ਦੀ ਜਿਹੜੀ ਵੀਡੀਓ ਦੀ ਮੈਂ ਤੁਹਾਨੂੰ ਇੱਕ ਕਲਿਪਿੰਗ ਸੁਣਾਉਣੀ ਹੈ ਉਹ ਕਲਿਪਿੰਗ ਸੁਣਾ ਕੇ ਅੱਗੇ ਮੇਰਾ ਆਪ ਦੇ ਜੱਗੂ ਭਗਵਾਨਪੁਰੀਆ ਉਹਦਾ ਜਵਾਬ ਦੇ ਰਿਹਾ ਅੱਜ ਮੈਂ ਇਹਦੇ ਯਾਰ ਨੂੰ ਪੁੱਛਣਾ ਚਾਹੁੰਦਾ ਸੁੱਖੀ ਰੰਧਾਵੇ ਨੂੰ ਪਹਿਲਾਂ ਸੁਣ
ਇੱਕ ਮਿੰਟ ਫੇਰ ਸੁਣਿਓ ਧਿਆਨ ਨਾਲ ਜਿਸ ਰਿਵਾਈਨ ਜਿਸ ਰਿਵਾਈਨ ਤੁਸੀਂ ਗੜੇ ਧਿਆਨ ਨਾਲ ਰੱਖੋ ਸਰਕਲ ਫੈਲਦਾ ਜਾ ਰਿਹਾ ਸਰਕਲ ਲਫ਼ਜ਼ ਪੜਿਓ ਰੋਕ ਲਿਓ ਜੀ ਹੁਣ ਅੱਗੇ ਕੀ ਕਹਿੰਦਾ ਭਗਵਾਨਪੁਰੀਆ ਜੱਗੂ ਕਹਿੰਦਾ ਵੱਡੀ ਮੰਜ਼ਿਲ ਦੇ ਸਫ਼ਰ ਦਿਲ ਛੋਟੇ ਨਹੀਂ ਰੱਖਦੇ ਇਹ ਸਰਕਲ ਵੱਧਦਾ ਹੀ ਜਾਣਾ ਹੈ ਬਾਬਾ ਸੁਖੀ ਸੁੱਖ ਰੱਖੇ ਬਾਬਾ ਸੁੱਖ ਰੱਖੇ ਇਹਦੇ 'ਚ ਲਿਖਿਆ ਆ ਆਹ ਦੇਖੋ ਮਤਲਬ ਕਿ ਮੇਰੀ ਵੀਡੀਓ ਪਾਉਣੀ ਅਤੇ ਫਿਰ ਕਹਿਣਾ ਸਰਕਲ ਵੱਧਣਾ ਹੀ ਹੈ ਅਤੇ ਫਿਰ ਮਿਹਰਬਾਨੀ ਕੀਹਦੀ ਜੇਲ੍ਹ ਮਿਨਿਸਟਰ ਸਾਹਿਬ ਦੀ ਨਹੀਂ ਤਾਂ ਐਡੀ ਦਲੇਰੀ ਐਡੀ ਔਰ ਉਸ ਤੋਂ ਵੇਖੋ ਆਹ ਅਗਲੇ ਪੇਜ ਵੇਖੋ ਮੈਂ ਤੁਹਾਨੂੰ ਸਾਰੀ ਕਾਪੀ ਦੇਣ ਲੱਗਿਆ ਮੇਰੀ ਵੀਡੀਓ ਆਹ ਵਿੱਚ ਬੈਠਿਆ ਆਹ ਗੈਂਗਸਟਰਾਂ ਨਾਲ ਬਹਿ ਕੇ ਐਨ ਉੱਥੇ ਇਹ ਕੰਮ ਕਰਾ ਰਿਹਾ ਅਤੇ ਮੈਨੂੰ ਤਾਂ ਇਹ ਲੱਗਦਾ ਕੱਲ੍ਹ ਸੁੱਖੀ ਰੰਧਾਵਾ ਜੀ ਨੂੰ ਮੈਂ ਵੇਖਿਆ ਸੀ ਪਹਿਲਾਂ ਤਾਂ ਆਪ ਹੀ ਇਕੱਲਾ ਹੀ ਤੁਰਿਆ ਫਿਰਦਾ ਸੀ ਕੱਲ੍ਹ ਇੱਕ ਪਾਸਿਓ ਜਾਖੜ ਨੇ ਫੜਿਆ ਇੱਕ ਪਾਸਿਓ ਜੀਰੇ ਨੇ ਫੜਿਆ ਇਹ ਮੈਨੂੰ ਲੱਗਦਾ ਇਹਨੂੰ ਵੀ ਫੋਨ ਕੀਤਾ ਹੋਣਾ ਕਿ ਤੂੰ ਵੀ ਲੱਤਾਂ ਫੜ ਕੇ ਰੱਖੀ ਨਹੀਂ ਤਾਂ ਮੇਰੇ ਤੋਂ ਗੱਲ ਨਹੀਂ ਹੋਣੀ ਔਰ ਸ਼ਾਮ ਨੂੰ ਇਹਨੇ ਕੰਮ ਚੱਕਤਾ ਦਿਨੇ ਉਹ ਬੋਲਿਆ ਸ਼ਾਮ ਨੂੰ ਇਹ ਬੋਲਿਆ ਮਜੀਠੀਆ ਨੇ ਮੰਗ ਕੀਤੀ ਕਿ ਜਲਦ ਤੋਂ ਜਲਦ ਸੁਖਜਿੰਦਰ ਸਿੰਘ ਰੰਧਾਵਾ ਖਿਲਾਫ਼ ਮਾਮਲਾ ਦਰਜ ਕਰਕੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਉਹਨਾਂ ਕਿਹਾ ਕਿ ਸੁਖਜਿੰਦਰ ਰੰਧਾਵਾ ਅਤੇ ਉਹਨਾਂ ਦੇ ਪੀਏ ਦੇ ਕਾਲ ਰਿਕਾਰਡ ਵੀ ਕਢਵਾਏ ਜਾਣ ਤਾਂ ਕਿ ਮਾਮਲੇ ਦੀ ਅਸਲ ਸੱਚਾਈ ਜਲਦ ਤੋਂ ਜਲਦ ਲੋਕਾਂ ਸਾਹਮਣੇ ਲਿਆਂਦੀ ਜਾ ਸਕੇ ਡੀ ਜੀ ਪੀ ਸਾਹਿਬ ਥੋੜੇ ਘਬਰਾਏ ਤਾਂ ਹੈ ਮਗਰ ਉਹਨਾਂ ਨੇ ਤਾਂ ਫਿਰ ਇਹੀ ਕਹਿਣਾ ਨਹੀਂ ਤਾਂ ਗੱਲ ਡੀ ਜੀ ਪੀ 'ਤੇ ਆਉਣੀ ਅਖੀਰ 'ਚ ਇਸ ਲਈ ਅਸੀਂ ਅੱਜ ਹੀ ਡਿਮਾਂਡ ਕਰਦੇ ਹਾਂ ਇਮੀਜੀਏਟ ਡਿਸਮਿਸਲ ਰਜਿਸਟਰੇਸ਼ਨ ਆਫ ਕੇਸ ਸੁੱਖੀ ਰੰਧਾਵੇ ਦੇ ਖਿਲਾਫ ਫਿਰ ਹੀ ਸੱਚ ਸਾਹਮਣੇ ਨਿਕਲੂ ਨਹੀਂ ਤਾਂ ਸਾਰਾ ਹੀ ਮਾਮਲਾ ਅੱਜ ਖੁਰਤ ਬੁਰਤ ਕਰਤਾ ਜਾਊਗਾ ਮੇਰੀ ਵੀਡੀਓ ਤਾਜ਼ੀ ਤਾਜ਼ੀ ਚੜਾ ਕੇ ਮੈਨੂੰ ਥਰੈਟ ਦੇਣਾ ਔਰ ਇਹ ਸਮਝਣਾ ਕਿ ਸਾਨੂੰ ਇਸ ਤਰ੍ਹਾਂ ਚੁੱਪ ਕਰਾ ਲੈਣਗੇ ਚੁੱਪ ਨਹੀਂ ਹੁਣ ਤਾਂ ਹੋਰ ਬੋਲਾਂਗੇ ਹੋਰ ਪੋਲ ਖੋਲਾਂਗੇ ਲੋਕਾਂ ਦੀ ਲੜਾਈ ਕਿ ਜਿਹੜਾ ਸਧਾਰਨ ਬੰਦਾ ਜਿਹੜਾ ਰੌਲਾ ਨਹੀਂ ਪਾ ਸਕਦਾ ਉਹਦੀ ਆਵਾਜ਼ ਬਣ ਕੇ ਅਸੀਂ ਸਾਰੇ ਬੋਲਾਂਗੇ ਔਰ ਸੱਚਾਈ ਸਭ ਦੇ ਸਾਹਮਣੇ ਲਿਆਵਾਂਗੇ ਔਰ ਇਹਨਾਂ ਦੇ ਖਿਲਾਫ਼ ਐਕਸ਼ਨ ਕਰਕੇ ਰਵਾਂਗੇ ਔਰ ਮੈਂ ਇਹ ਵੀ ਬੇਨਤੀ ਕੀਤੀ ਹੈ ਕਿ ਸੁੱਖੀ ਰੰਧਾਵੇ ਦੀ ਸਾਰੀਆਂ ਕਾਲ ਰਿਕਾਰਡਾਂ ਉਹਦੇ ਪੀਏ ਦੀਆਂ ਉਹਦੇ ਗਨਮੈਨਾਂ ਦੀਆਂ ਸਾਰੀਆਂ ਕਰ ਲਿਓ ਨਹੀਂ ਤਾਂ ਸਾਰਾ ਕੰਮ ਇਹਨਾਂ ਨੇ ਖੁਰਤ ਬੁਰਤ ਕਰ ਦੇਣਾ ਇਹ ਦਿਨ ਦੋ ਚਾਰ ਹੀ ਨੇ ਨਹੀਂ ਤਾਂ ਕੰਮ ਮੁੱਕ ਜਾਣਾ ਸਾਰਾ ਦੇਖੋ ਅਸੀਂ ਸਾਰੇ ਸਾਰੀ ਗੱਲਾਂ ਦੇ ਪੱਖ ਰੱਖ ਕੇ ਆਏ ਹਾਂ ਇੱਕ ਪੱਖ ਰੱਖ ਕੇ ਆਏ ਹਾਂ ਦਲਬੀਰ ਦਾ ਬੇਇਨਸਾਫੀ ਦਾ ਉਹਦਾ ਕੋਲਡ ਬਲੱਡਡ ਮਰਡਰ 15 ਗੋਲੀਆਂ ਮਾਰਨੀਆਂ ਲੱਤਾਂ ਵੜ ਦੇਣੀਆਂ ਧੌਣ ਵੜ ਦੇਣੀਆਂ ਉਹਨਾਂ ਦੇ ਅਨਾਥ ਬੱਚਿਆਂ ਨੂੰ ਇਨਸਾਫ ਦੇਣਾ ਦੂਜਾ ਰੱਖ ਕੇ ਆਏ ਹਾਂ ਜੱਗੂ ਮਨੂ ਹਰਜੀਤ ਕੌਰ ਉਹਦੀ ਮਾਤਾ ਕਾਂਗਰਸ ਦੇ ਵੱਡੇ ਸਪੋਰਟਰ ਅਤੇ ਜਿਹੜਾ ਨੈਕਸਸ ਐਕਸਟੋਰਸ਼ਨ ਦਾ ਚੱਲ ਰਿਹਾ ਡਰੱਗ ਦਾ ਚੱਲ ਰਿਹਾ ਕਿਲਿੰਗ ਦਾ ਚੱਲ ਰਿਹਾ ਉਹ ਪੈਸਾ ਕਿੱਥੇ ਜਾ ਰਿਹਾ 1000 ਕਰੋੜ ਦਾ ਜਾਂ IPL ਉਹਦਾ ਭਰਾ ਚਲਾ ਰਿਹਾ ਉਹਦਾ ਗੱਲ ਕਰਕੇ ਆਏ ਹਾਂ ਦੂਜਾ ਕਾਂਗਰਸ ਦਾ ਬਲਾਕ ਸੰਮਤੀ ਮੈਂਬਰ ਬੱਬੂ ਸੁੱਖਾ ਰਾਜੂ ਕਮਲ ਮਨਜੋਦ ਸੁੱਖੀ ਰੰਧਾਵੇ ਦੇ ਸਾਰੇ ਮਦਦਗਾਰ ਸਪੋਰਟਰ ਨਾਲ ਬੈਠੇ ਆ ਉਹ ਇਸ ਨੈਕਸਸ 'ਚ ਭਾਈਵਾਲ ਹੈ ਉਹਨਾਂ ਦੀ ਇਨਕੁਆਇਰੀ ਉਹਨਾਂ 'ਤੇ ਪਰਚੇ ਦਰਜ ਹੈ 307 ਦੇ ਕਾਰਵਾਈ ਕੋਈ ਨਹੀਂ ਹੁਸ਼ਿਆਰਪੁਰ ਦਾ ਉਹ ਵੀ ਦੇ ਕੇ ਆਏ ਹਾਂ ਤੀਜੀ ਗੱਲ ਕਿ ਜੇ ਚੁਣੇ ਹੋਏ ਨੁਮਾਇੰਦੇ ਕਿਸੇ ਨਾਲ ਬੇਇਨਸਾਫੀ ਹੋਵੇ ਕਿਸੇ ਦਾ ਮਰਡਰ ਹੋਵੇ ਜੇ ਅਸੀਂ ਜਾ ਕੇ ਉੱਥੇ ਦੁੱਖ ਸਾਂਝਾ ਕਰੀਏ ਅਤੇ ਜੋ ਸਾਨੂੰ ਪਰਿਵਾਰ ਦੱਸੇ ਉਹ ਗੱਲ ਕਰੀਏ ਅਤੇ ਸਾਨੂੰ ਸਰਕਾਰ ਦਾ ਇੱਕ ਵਜ਼ੀਰ ਵੀ ਥਰੈਟ ਕਰਨ ਦੀ ਕੋਸ਼ਿਸ਼ ਕਰੇ ਅਤੇ ਨਾਲ ਫਿਰ ਆਪਦੇ ਗੈਂਗਸਟਰਾਂ ਤੋਂ ਮੇਰੀ ਵੀਡੀਓ ਚੜ੍ਹਾ ਕੇ ਜੇਲ੍ਹ 'ਚੋਂ ਥਰੈਟ ਕਰਾਵੇ ਇਹ ਸਾਫ਼ ਦੱਸਦਾ ਕਿ ਹਾਲਾਤ ਕਿੱਧਰ ਨੂੰ ਤੁਰੇ ਜਾਂਦੇ ਦੱਸ ਦਈਏ ਕਿ ਦਲਵੀਰ ਢਿਲਵਾ ਕਤਲ ਕੇਸ ਵਿੱਚ ਜੇਲ੍ਹ ਮੰਤਰੀ ਸੁਖਜਿੰਦਰ ਰੰਧਾਵਾ ਨੂੰ ਘੇਰਨ ਲਈ ਅਕਾਲੀ ਦਲ ਨੇ ਇੰਨੀ ਦਿਨੀ ਕਮਰ ਕਸੇ ਹੋਏ ਨੇ ਸ਼ਨੀਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕੌਮੀ ਅਧਿਕਾਰ ਕਮਿਸ਼ਨ ਕੋਲ ਪਹੁੰਚ ਕਰਕੇ ਦਲਵੀਰ ਕਤਲ ਕੇਸ ਨੂੰ ਸਿਆਸੀ ਕਰਾਰ ਦਿੱਤਾ ਸੀ ਇਸ ਤੋਂ ਇਲਾਵਾ ਬਿਕਰਮ ਮਜੀਠੀਆ ਵੀ ਕਈ ਪ੍ਰੈਸ ਕਾਨਫਰੰਸਾਂ ਕਰਕੇ ਸੁਖਜਿੰਦਰ ਰੰਧਾਵਾ ਖਿਲਾਫ਼ FIR ਦਰਜ ਕਰਨ ਦੀ ਮੰਗ ਕਰ ਚੁੱਕੇ ਨੇ ਦੂਜੇ ਪਾਸੇ ਮਾਮਲੇ ਵਿੱਚ ਜ਼ਿਲ੍ਹਾ SSP ਵੱਲੋਂ 5 ਮੈਂਬਰੀ ਵਿਸ਼ੇਸ਼ ਜਾਂਚ ਟੀਮ ਦਾ ਗਠਨ ਕੀਤਾ ਗਿਆ ਪਰ ਇਸ ਦੇ ਬਾਵਜੂਦ ਵੀ ਅਕਾਲੀ ਦਲ ਅਤੇ ਕਾਂਗਰਸ ਵਿਚਾਲੇ ਸਿਆਸੀ ਜੰਗ ਲਗਾਤਾਰ ਜਾਰੀ ਹੈ ਬਿਊਰੋ ਰਿਪੋਰਟ ਪੰਜਾਬੀ ਲੋਕ ਚੈਨਲ